गुड मॉर्निंग स्टूडेंट्स, आई होप यू ऑल आर फिट एंड फाइन। फर्स्ट ऑफ ऑल लेट्स टेक प्लेस। हाय, रमनदीप कौर, कमेंड टू बी विजिलेंट एंड बियर इन माइंड एट ऑल टाइम्स द रिस्क टू माई सेल्फ एंड माई कोलीग्स फ्रॉम COVID-19। आई प्रॉमिस टू टेक ऑल नेसेसरी प्रिकॉशंस दैट प्रिवेंट दिस स्प्रेड ऑफ दिस डेडली वायरस। आई प्रॉमिस टू फॉलो एंड एनकरेज अदर्स टू फॉलो द की कोविड अप्रोप्रिएट बिहेवियर। टू ऑलवेज वियर अ मास्क फेस कवर स्पेशली व्हेन इन पब्लिक प्लेसेस। To maintain a minimum distance of 6 feet from others. To wash my hands frequently and thoroughly with soap and water. Together, we will win this fight against COVID-19. Students, आज असी दहेजी प्रथा या दाज की समस्या का ऐसे करांगे। बच्चे लेख है, बच्चे भूमिका साढ़े देश अते समाज की तरक्की दे रहा विच कुछ समस्यावां रोड़ा बन के खड़िया हन। ये समस्यावां हन बेरोजगारी, बढ़ती आबादी, अनपढ़ता, दाज, छूतछात आदि। वैसे तो यह सारिया समस्यावां प्रबल हन, पर दाज की समस्या बहुत प्रबल समस्या है। दाज की समस्या का सीधा संबंध कल्याणकारी समाज नाल जुड़िया होया है। भावें इस ते काबू पाउण लई सरकार ते समाज सेवी संस्थावां काफ़ी उपराले कर रही हन, पर ये घटन की बजाय दिनों दिन बढ़ रही है। ठीक है बच्चे, भूमिका दे विच आपां ने यह दसना है कि साढ़े देश अते समाज दे विच तरक्कियां दे राह दे विच तां हन, पर बहुत सारिया समस्यावां इस रस्ते आ भी रही हन, जिहड़ियां कि बेरोजगारी, आबादी, अनपढ़ता, दाज, छूतछात ये सारिया हन। पर इन समस्यावां विच सब तो बुरी समस्या दाज की समस्या है, जिसने कल्याणकारी समाज के नाल इसका संबंध जुड़िया होया है। तो इस पर काबू पाना बहुत ही जरूरी है, जिस करके सरकार अते समाज सेवी संस्थावां ने काफ़ी उपराले जतन किए हैं। नैक्सट है बच्चे, दाज का पुरातन रूप। पुरातन रूप मतलब पुराना रूप। दाज की रीत बहुत पुरानी है। पहला इसका आधार सद्भावना ते प्यार सी। साढ़े समाज में लड़की अपनी पितरी जायदाद की हिस्सेदार नहीं सी हुंदी। इसलिए ब्याह वेले धियां दे मापे अपनी समर्था अनुसार अपनी धी नूं सौगात वजो कपड़े, गहने अते घरेलू वरतों विच आउण वाला समान प्राचीन काल तो ही दिंदे तुरे आ रहे हन। इस रिवाज या प्रथा नूं दाज दा नां दिता गया, पर अजोके समय विच इह सौगात ना रह के एक समाजिक कलंक जां समाजिक समस्या बन गई है। इस दे विच दाज दा पुराना रूप दस्या गया है कि समाज दे विच लड़कियां दा पितरी जायदाद यानी कि पिता दी जायदाद विच कोई हिस्सा नहीं हुंदा सी, जिस करके उस दे माँ बाप उस दे ब्याह दे समय उस नूं अपनी खुशी दे नाल प्यार दे नाल कुछ सौगातां दिंदे सन, जिवें कि कपड़े, गहने, घरेलू वरतों विच आउण वाला समान आदि। ते हौली हौली यही चीज़ां अगे जा के यही प्रथा जां रिवाज दाज दा नां दिता गया सी। समय बदलन दे नाल नाल इह सौगातां ना रह के सगों एक कलंक समाजिक समस्या बन के रह गई है। नैक्सट है बच्चे, दाज प्रथा दा आरंभ। पुराने वेलियां विच राजे महाराजे अपनियां लड़कियां दा स्वंबर रचा के उन्हां नूं विदायगी वेले दाज दिंदे सन। गरीब लोकां विच दहेज देण दा कोई रिवाज नहीं सी। राजियां तों इह प्रथा सहजे सहजे ये सारे समाज विच प्रचलित हो गई। ये भी आख्या जाता है कि यह समस्या कन्यादान दे रूप विच शुरू हुई है, पर जदों इस्त्री नूं मर्द दी गुलाम समझा जान लगा तां उस नूं भी धन अते जमीन दे वांगू अपनी जायदाद ही समझा जान लगा। दाज प्रथा दा आरंभ दे विच ये दस्या गया है कि पुराने टाइम दे विच जदों राजे महाराजे होया करदे सन तां ओह अपने लड़कियां नूं
ਵਿਦਾਇਗੀ ਵਜੋਂ ਦਾਜ ਦਿੰਦੇ ਸਨ, ਪਰ ਗਰੀਬ ਲੋਕ ਉਸ ਸਮੇਂ ਆਪਣੇ ਲੜਕੀਆਂ ਨੂੰ ਕੋਈ ਦਹੇਜ ਨਹੀਂ ਦਿੰਦੇ ਸਨ। ਅਤੇ ਰਾਜਿਆਂ ਤੋਂ ਇਹ ਪ੍ਰਥਾ ਹੌਲੀ ਹੌਲੀ ਸਾਡੇ ਸਾਰੇ ਸਮਾਜ ਵਿੱਚ ਵੀ ਪ੍ਰਚਲਿਤ ਹੋ ਗਈ। ਇਹ ਪ੍ਰਥਾ ਕੰਨਿਆਦਾਨ ਦੇ ਰੂਪ ਵਿੱਚ ਸ਼ੁਰੂ ਹੋਈ, ਪਰ ਬਾਅਦ ਦੇ ਵਿੱਚ ਇਸਤਰੀ ਨੂੰ ਮਰਦ ਦੇ ਇੱਕ ਗੁਲਾਮ ਸਮਝਿਆ ਜਾਣ ਲੱਗਾ, ਜਿਸ ਕਰਕੇ ਇਸ ਨੇ ਬਹੁਤ ਹੀ ਬੁਰਾ ਰੂਪ ਧਾਰਨ ਕਰ ਲਿਆ। ਅਜੋਕਾ ਰੂਪ ਅੱਜ ਦਾਜ ਦਾ ਅਰਥ ਬਰਤਨ, ਕੱਪੜੇ ਅਤੇ ਗਹਿਣਿਆਂ ਤੱਕ ਹੀ ਸੀਮਤ ਨਹੀਂ, ਸਗੋਂ ਦਾਜ ਦਾ ਅਰਥ ਹਜ਼ਾਰਾਂ ਰੁਪਏ, ਨਗਦ, ਕਾਰ, ਸਕੂਟਰ, ਫਰਿੱਜ, ਟੈਲੀਵਿਜ਼ਨ ਅਤੇ ਹੋਰ ਘਰੇਲੂ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਤੋਂ ਲਿਆ ਜਾਂਦਾ ਹੈ। ਲੜਕੇ ਵਾਲੇ ਲੜਕੀ ਦੀ ਖੂਬਸੂਰਤੀ, ਵਿੱਦਿਅਕ ਯੋਗਤਾ ਜਾਂ ਲਿਆਕਤ ਨਹੀਂ ਦੇਖਦੇ, ਸਗੋਂ ਦਾਜ ਦਾ ਲੈਣ ਦੇਣ ਦੇਖਦੇ ਹਨ। ਠੀਕ ਹੈ ਬੱਚੇ, ਅਜੋਕਾ ਰੂਪ ਦਾ ਮਤਲਬ ਕਿ ਅੱਜ ਦਾ ਰੂਪ ਕੀ ਹੈ, ਕਿ ਅੱਜ ਦੇ ਸਮੇਂ ਦੇ ਵਿੱਚ ਦਾਜ ਦਾ ਅਰਥ ਸਿਰਫ ਬਰਤਨ, ਕੱਪੜੇ, ਗਹਿਣੇ ਤੱਕ ਹੀ ਨਹੀਂ ਰਿਹਾ, ਸਗੋਂ ਹਜ਼ਾਰਾਂ ਹੀ ਰੁਪਏ, ਨਗਦ, ਕਾਰ, ਸਕੂਟਰ, ਫਰਿੱਜ ਤੱਕ ਬਦਲ ਚੁੱਕਾ ਹੈ। ਹੁਣ ਦੇ ਸਮੇਂ ਵਿੱਚ ਲੜਕੇ ਵਾਲੇ ਲੜਕੀ ਦੀ ਖੂਬਸੂਰਤੀ, ਵਿੱਦਿਅਕ ਯੋਗਤਾ ਨਹੀਂ ਦੇਖਦੇ, ਸਗੋਂ ਦਾਜ ਲੈਣ ਦੇਣ ਬਾਰੇ ਹੀ ਦੇਖਦੇ ਹਨ। ਨੈਕਸਟ ਹੈ ਬੱਚੇ, ਮੱਧ ਵਰਗ ਦੇ ਲੋਕਾਂ ਲਈ ਔਕੜਾਂ। ਦੇਖਿਆ ਗਿਆ ਹੈ ਕਿ ਇਸ ਦਾਜ ਦੀ ਮਾਰ ਹੇਠ ਜ਼ਿਆਦਾ ਮੱਧ ਵਰਗ ਪਿਸ ਰਿਹਾ ਹੈ। ਅਮੀਰ ਲੋਕਾਂ ਦੀ ਦੇਖਾ ਦੇਖੀ ਮੱਧ ਵਰਗ ਦੇ ਲੋਕ ਆਪਣੀਆਂ ਲੜਕੀਆਂ ਨੂੰ ਕਰਜ਼ਾ ਚੁੱਕ ਕੇ ਵੀ ਦਾਜ ਦਿੰਦੇ ਹਨ। ਜਿਹੜੇ ਪਰਿਵਾਰ ਲੜਕੇ ਵਾਲਿਆਂ ਦੀਆਂ ਦਾਜ ਦੀਆਂ ਫਰਮਾਇਸ਼ਾਂ ਪੂਰੀਆਂ ਕਰਨ ਦੇ ਯੋਗ ਨਹੀਂ ਹੁੰਦੇ, ਉਹਨਾਂ ਦੀਆਂ ਸੁੰਗੜ ਅਤੇ ਸੁਜਾਨ ਕੁੜੀਆਂ ਅਣਵਿਆਹੀਆਂ ਹੀ ਰਹਿ ਜਾਂਦੀਆਂ ਹਨ। ਦੁੱਖ ਦੀ ਗੱਲ ਤਾਂ ਇਹ ਹੈ ਕਿ ਕਈ ਮਾਤਾ ਪਿਤਾ ਆਪਣੇ ਖੂਨ ਪਸੀਨੇ ਦੀ ਕਮਾਈ ਖਰਚ ਕਰਕੇ ਆਪਣੀਆਂ ਧੀਆਂ ਵਿਆਹੁੰਦੇ ਹਨ, ਪਰ ਦਾਜ ਲੜਕੇ ਵਾਲਿਆਂ ਦੇ ਨੱਕ ਹੇਠ ਨਹੀਂ ਆਉਂਦਾ। ਨੱਕ ਰੱਖਦਿਆਂ ਲੱਕ ਵੀ ਤੁੜਵਾ ਲਿਆ ਜਾਂਦਾ ਹੈ। ਲੜਕੀ ਨੂੰ ਸਹੁਰੇ ਘਰ ਵਿੱਚ ਤਾਣੇ ਮੇਣੇ ਸਹਿਣੇ ਪੈਂਦੇ ਹਨ। ਕਈ ਵਾਰ ਤਾਂ ਥੋੜ੍ਹੇ ਦਾਜ ਤੋਂ ਅਸੰਤੁਸ਼ਟ ਸਹੁਰੇ ਲੜਕੀਆਂ ਨੂੰ ਤੰਗ ਕਰਦੇ ਹਨ। ਇਸ ਦਾਜ ਦੀ ਬਲੀ 'ਤੇ ਚੜੀਆਂ ਲੜਕੀਆਂ ਦੀਆਂ ਮੌਤਾਂ ਦੀਆਂ ਖਬਰਾਂ ਅਖਬਾਰ ਵਿੱਚ ਆਮ ਪੜ੍ਹਨ ਸੁਣਨ ਨੂੰ ਮਿਲਦੀਆਂ ਹਨ। ਕਈ ਪੜ੍ਹੀ ਲਿਖੀਆਂ ਨੌਜਵਾਨ ਬਲਾਵਾਂ ਦਹੇਜ ਦੀ ਲਾਨਤ ਤੋਂ ਤੰਗ ਆ ਕੇ ਵਿਆਹ ਨਾ ਕਰਾਉਣ ਦਾ ਫੈਸਲਾ ਕਰ ਲੈਂਦੀਆਂ ਹਨ। ਕਈ ਵਾਰ ਵਿਆਹੀਆਂ ਹੋਈਆਂ ਲੜਕੀਆਂ ਮੁੰਡੇ ਵਾਲਿਆਂ ਦੀ ਮੰਗ ਪੂਰੀ ਨਾ ਕਰਨ ਕਰਕੇ ਪੇਕੇ ਘਰ ਬੈਠ ਜਾਂਦੀਆਂ ਹਨ। ਠੀਕ ਹੈ ਬੱਚੇ, ਮੱਧ ਵਰਗ ਦੇ ਲੋਕਾਂ ਲਈ ਔਕੜਾਂ। ਔਕੜਾਂ ਦਾ ਅਰਥ ਹੁੰਦਾ ਹੈ ਬੱਚੇ ਮੁਸੀਬਤ। ਇਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਦੇਖਾ ਦਿਖਾਈ ਦੇ ਕਰਕੇ ਹੀ ਦਾਜ ਦੀ ਮਾਰ ਦੇ ਵਿੱਚ ਮੱਧ ਵਰਗ ਦੇ ਲੋਕ ਜ਼ਿਆਦਾ ਪਿਸ ਜਾਂਦੇ ਹਨ, ਕਿਉਂਕਿ ਉਹ ਆਪਣੀਆਂ ਬੇਟੀਆਂ ਦੇ ਲਈ ਦਹੇਜ ਪ੍ਰਥਾ ਤੋਂ ਤੰਗ ਆਏ ਹੁੰਦੇ ਹਨ, ਕਿਉਂਕਿ ਉਹ ਆਪਣੀ ਖੂਨ ਪਸੀਨੇ ਦੀ ਕਮਾਈ ਕਰਕੇ ਜਾਂ ਫਿਰ ਕਰਜ਼ਾ ਚੁੱਕ ਕੇ ਦਾਜ ਦੀਆਂ ਫਰਮਾਇਸ਼ਾਂ ਨੂੰ ਪੂਰੀਆਂ ਕਰਦੇ ਹਨ। ਜੋ ਲੋਕ ਇਹਨਾਂ ਫਰਮਾਇਸ਼ਾਂ ਨੂੰ ਪੂਰੇ ਨਹੀਂ ਕਰਦੇ ਹਨ ਤਾਂ ਉਹਨਾਂ ਦੀਆਂ ਕੁੜੀਆਂ ਕੁਆਰੀਆਂ ਹੀ ਰਹਿ ਜਾਂਦੀਆਂ ਹਨ, ਜਾਂ ਫਿਰ ਇਸ ਦਾਜ ਦੀ ਪ੍ਰਥਾ ਕਰਕੇ ਕਈ ਕੁੜੀਆਂ ਵਿਆਹ ਹੀ ਨਹੀਂ ਕਰਵਾਉਂਦੀਆਂ ਹਨ। ਪਰ ਜੋ ਲੜਕੀਆਂ ਥੋੜ੍ਹਾ ਬਹੁਤਾ ਲੈ ਕੇ ਵੀ ਜਾਂਦੀਆਂ ਹਨ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਦਾਜ ਨੂੰ, ਤਾਂ ਉਸ ਲੜਕੀ ਨੂੰ ਵੀ ਤਾਣੇ ਮੇਣਿਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ, ਕਿਉਂਕਿ ਉਸ ਦੇ ਸਹੁਰਾ ਪਰਿਵਾਰ ਉਸ ਤੋਂ ਅਸੰਤੁਸ਼ਟ ਹੁੰਦੇ ਹਨ। ਕਈ ਵਾਰ ਤਾਂ ਦਾਜ ਦੇ ਲਾਲਚ ਦੇ ਕਰਕੇ ਸਹੁਰਾ ਪਰਿਵਾਰ ਲੜਕੀਆਂ ਨੂੰ ਬਲੀ ਤੱਕ ਚੜ੍ਹਾ ਦਿੰਦੇ ਹਨ। ਆਏ ਦਿਨ ਅਸੀਂ ਖਬਰਾਂ ਦੇ ਵਿੱਚ ਸੁਣਨ ਨੂੰ ਮਿਲਦਾ ਹੀ ਹੈ ਕਿ ਨੌਜਵਾਨ ਲੜਕੀਆਂ ਦੀਆਂ ਮੌਤਾਂ ਹੋ ਰਹੀਆਂ ਹਨ, ਜਿਸ ਕਰਕੇ ਸਾਡਾ ਸਮਾਜ ਬਹੁਤ ਹੀ ਬੁਰੇ ਅਸਰ ਵਿੱਚੋਂ ਗੁਜ਼ਰਦਾ ਹੈ। ਨੈਕਸਟ ਬੱਚੇ, ਦਾਜ ਪ੍ਰਥਾ ਨੂੰ ਖਤਮ ਕਰਨ ਦੇ ਉਪਰਾਲੇ। ਦਾਜ ਪ੍ਰਥਾ ਨੂੰ ਖਤਮ ਕਰਨ ਲਈ ਸਰਕਾਰੀ ਕਾਨੂੰਨ ਤਾਂ ਬਣਾਏ ਗਏ ਹਨ, ਪਰ ਸਭ ਕਾਗਜ਼ੀ। ਇਸ ਪ੍ਰਥਾ ਨੂੰ ਤਾਂ ਹੀ ਠੱਲ ਪੈ ਸਕਦੀ ਹੈ ਜੇ
ਸਰਕਾਰ ਕਾਨੂੰਨਾਂ ਨੂੰ ਸਖਤੀ ਨਾਲ ਲਾਗੂ ਕਰੇ। ਸਮਾਜ ਸੇਵੀ ਸੰਸਥਾਵਾਂ ਨੂੰ ਵੀ ਤਾਂ ਹੀ ਆਪਣਾ ਯੋਗਦਾਨ ਪਾ ਸਕਦੀਆਂ ਹਨ ਜੇ ਲੜਕੇ ਲੜਕੀਆਂ ਵਾਲੇ ਉਹਨਾਂ ਦਾ ਸਾਥ ਦੇਣ। ਜੇ ਲੜਕੀ ਵਾਲੇ ਲੜਕੇ ਵਾਲਿਆਂ ਦੀ ਮੰਗ ਨੂੰ ਲੁਕੋ ਛੁਪੋ ਕੇ ਪੂਰੀਆਂ ਕਰਨਗੇ ਤਾਂ ਉਸ ਵਿੱਚ ਸਮਾਜ ਸੇਵੀ ਸੰਸਥਾਵਾਂ ਵੀ ਕੁਝ ਨਹੀਂ ਕਰ ਸਕਣਗੀਆਂ। ਇਸ ਸਮੱਸਿਆ ਨੂੰ ਪੜ੍ਹੇ ਲਿਖੇ ਨੌਜਵਾਨ ਲੜਕੇ ਲੜਕੀਆਂ ਹੀ ਖਤਮ ਕਰ ਸਕਦੇ ਹਨ। ਇਹ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜਾਉਣ ਤਾਂ ਕਿ ਉਹਨਾਂ ਲਈ ਕਿਸੇ ਦੀ ਅਧੀਨਗੀ ਨਾ ਕਰਨੀ ਪਵੇ। ਲੜਕੀਆਂ ਦਹੇਜ ਦੇ ਲੋਭੀ ਲੜਕਿਆਂ ਨਾਲ ਸ਼ਾਦੀ ਕਰਨ ਤੋਂ ਸ਼ਰੇਆਮ ਨਾ ਕਰਨ, ਉਹਨਾਂ ਨੂੰ ਸ਼ਰੇ ਬਾਜ਼ਾਰ ਭੰਡਣ, ਉਹਨਾਂ ਦੀ ਦੁਰਗਤ ਕਰਨ, ਜਿੱਥੋਂ ਤੱਕ ਹੋ ਸਕੇ ਲੜਕੇ ਲੜਕੀਆਂ ਜਾਤ ਪਾਤ ਦੇ ਬੰਧਨਾਂ ਨੂੰ ਤੋੜ ਸਕਣ। ਠੀਕ ਹੈ ਬੱਚੇ, ਦਾਜ ਪ੍ਰਥਾ ਨੂੰ ਖਤਮ ਕਰਨ ਦੇ ਉਪਰਾਲੇ। ਉਪਰਾਲੇ ਦਾ ਅਰਥ ਹੁੰਦਾ ਬੱਚੇ ਯਤਨ ਕਰਨੇ, ਅਤੇ ਇਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਦਾਜ ਪ੍ਰਥਾ ਨੂੰ ਖਤਮ ਕਰਨ ਦੇ ਲਈ ਬਹੁਤ ਸਾਰੇ ਕਾਨੂੰਨ ਵੀ ਬਣਾਏ ਗਏ ਹਨ ਪਰ ਕੋਈ ਲਾਗੂ ਨਹੀਂ ਹੁੰਦਾ। ਬਹੁਤ ਸਾਰੇ ਸਰਕਾਰ ਨੇ ਸਮਾਜ ਸੇਵੀ ਸੰਸਥਾਵਾਂ ਵੀ ਖੋਲ੍ਹੀਆਂ ਗਈਆਂ ਹਨ, ਪਰ ਜੇ ਇਹ ਉਹਨਾਂ ਲੋਕ ਉਹਨਾਂ ਦਾ ਸਾਥ ਦੇਣ ਅਤੇ ਲੜਕੇ ਲੜਕੀ ਉਹਨਾਂ ਦਾ ਸਾਥ ਦੇਣ ਤਾਂ ਇਸ ਦਾਜ ਦੀ ਪ੍ਰਥਾ ਨੂੰ ਖਤਮ ਕੀਤਾ ਜਾ ਸਕਦਾ ਹੈ। ਜੇਕਰ ਲੜਕੀ ਦੇ ਪਰਿਵਾਰ ਲੜਕੀ ਦੀਆਂ ਮੰਗਾਂ ਨੂੰ ਲੁਕੋ ਛਿਪ ਕੇ ਪੂਰੀਆਂ ਨਾ ਕਰਨ ਤਾਂ ਹੀ ਸਮਾਜ ਸੇਵੀ ਉਹਨਾਂ ਦੀਆਂ ਸਹਾਇਤਾ ਹੀ ਕਰ ਸਕਣਗੇ। ਇਸ ਦੇ ਵਿੱਚ ਨੌਜਵਾਨ ਪੜ੍ਹੇ ਲਿਖੇ ਲੜਕੇ ਲੜਕੀਆਂ ਵੀ ਇਹ ਆਪਣਾ ਯੋਗਦਾਨ ਪਾ ਸਕਦੇ ਹਨ ਤਾਂ ਜੋ ਦਾਜ ਦੀ ਪ੍ਰਥਾ ਨੂੰ ਖਤਮ ਕੀਤਾ ਜਾ ਸਕੇ। ਨੈਕਸਟ ਹੈ ਬੱਚੇ ਸਾਰਾਂਸ਼। ਦਾਜ ਦੀ ਸਮੱਸਿਆ ਇੱਕ ਜਨਤਕ ਸਮੱਸਿਆ ਹੈ, ਇਸ ਤੋਂ ਛੁਟਕਾਰਾ ਮਿਲਣਾ ਚਾਹੀਦਾ ਹੈ। ਇਹ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਰਲ ਮਿਲ ਕੇ ਇਸ ਦੇ ਵਿਰੁੱਧ ਆਵਾਜ਼ ਖੜ੍ਹੀ ਕਰੀਏ, ਇਸ ਦੇ ਵਿਰੁੱਧ ਲਾਮਬੰਦ ਹੋ ਕੇ ਸਖਤੀ ਨਾਲ ਪਹਿਰਾ ਦੇਈਏ। ਦਾਜ ਦੇ ਲਾਲਚੀਆਂ ਨੂੰ ਪੁਲਿਸ ਦੇ ਹਵਾਲੇ ਕਰਕੇ ਸਖਤ ਸਜ਼ਾਵਾਂ ਦਵਾਈਏ। ਠੀਕ ਹੈ ਬੱਚੇ, ਸਾਰਾਂਸ਼ ਦਾ ਮਤਲਬ ਹੁੰਦਾ ਹੈ ਸਿੱਟਾ, ਕੰਕਲੂਜ਼ਨ ਕੀ ਨਿਕਲਦਾ ਹੈ। ਤਾਂ ਦਾਜ ਦੀ ਸਮੱਸਿਆ ਇਹ ਇੱਕ ਜਨਤਕ ਸਮੱਸਿਆ ਦਾ ਮਤਲਬ ਹੈਗਾ ਵੀ ਇਹ ਸਾਰੇ ਇਹ ਲੋਕਾਂ ਦੀ ਸਮੱਸਿਆ ਹੈ, ਅਤੇ ਇਸ ਤੋਂ ਛੁਟਕਾਰਾ ਪਾਉਣ ਦੇ ਲਈ ਸਾਨੂੰ ਪੁਲਿਸ ਤੋਂ ਰਿਪੋਰਟ ਕਰਨੀ ਚਾਹੀਦੀ ਹੈ ਅਤੇ ਇਸ ਦੇ ਵਿਰੁੱਧ ਆਵਾਜ਼ ਖੜ੍ਹੀ ਕਰਨੀ ਚਾਹੀਦੀ ਹੈ ਤਾਂ ਜੋ ਦਾਜ ਦੀ ਪ੍ਰਥਾ ਨੂੰ ਦੁਨੀਆ ਦੇ ਵਿੱਚ ਸਮਾਜ ਦੇ ਵਿੱਚ ਖਤਮ ਕੀਤਾ ਜਾ ਸਕੇ। ਠੀਕ ਹੈ ਬੱਚੇ, ਤਾਂ ਤੁਸੀਂ ਇਹ ਆਪਣਾ ਐਸੇ ਜੋ ਹੈ ਤੁਸੀਂ ਆਪਣੀ ਫੇਅਰ ਕਾਪੀ ਉੱਪਰ ਕਰੋਗੇ। ਠੀਕ ਹੈ ਬੱਚੇ, ਸਾਫ਼ ਸਾਫ਼ ਰਾਈਟਿੰਗ ਦੇ ਵਿੱਚ। ਥੈਂਕ ਯੂ ਬੱਚੇ, ਹੈਵ ਅ ਨਾਈਸ ਡੇ।